ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਅੱਜ ਆਪਣਾ ਸਪੀਕਿੰਗ ਡੇ 5। ਅੱਜ ਸਪੀਕਿੰਗ ਡੇ 5 ਵਿੱਚ ਆਪਾਂ ਪਾਸਟ ਵਿੱਚ ਗੱਲ ਕਰਨੀ ਆ, ਆਪਾਂ ਦਿਸ ਤੇ ਦੈਟ ਨਾਲ ਕਿੱਦਾਂ ਗੱਲ ਕਰਦੇ ਆ। ਹਾਂਜੀ, ਮੈਂ ਥੋੜ੍ਹਾ ਜਿਹਾ ਤੁਹਾਨੂੰ ਫਿਰ ਸਮਝਾ ਦਿੰਦਾ ਕਿ ਤੁਸੀਂ ਹੈਲਪਿੰਗ ਵਰਬ ਸਕਿਪ ਕਰ ਦਿੰਦੇ ਹੋ। ਮੈਨੂੰ ਸਟੂਡੈਂਟਸ ਨੇ ਕੰਟੈਕਟ ਕੀਤਾ, ਉਹਨਾਂ ਨੇ ਸ਼ੀਟਸ ਦੇ ਕੇ ਆਨਸਰਸ ਭੇਜੇ ਆ ਅਤੇ ਉਹਦੇ ਵਿੱਚ ਕੁਛ ਗਲਤੀਆਂ ਸੀਗੀਆਂ। ਸੋ ਤੁਸੀਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਫਿਰ ਤੋਂ ਸਮਝਾ ਦਿੰਦਾ ਹਾਂ। ਠੀਕ ਹੈ, ਜਿਹੜਾ ਇਜ਼ ਦਾ ਅਤੇ ਵਾਜ਼ ਦਾ ਇਹ ਸਿੰਗਲਰ ਦਾ, ਇਹ ਆਪਾਂ ਦਿਸ ਤੇ ਦੈਟ ਨਾਲ ਯੂਜ਼ ਕਰਦੇ ਹਾਂ। ਠੀਕ ਹੈ, ਮੈਂ ਇਸ ਜਾਂ ਵਾਜ਼ ਆਏਗਾ, ਉਸ ਤੋਂ ਬਾਅਦ ਓਬਜੈਕਟ ਆਏ। ਠੀਕ ਹੈ, ਸੋ ਜਿਹੜਾ ਆ ਤੇ ਵਰ ਬਸ ਓਬਜੈਕਟ ਆਏ, ਇਹ ਆਏਗਾ these ਫਿਰ those ਨਾਲ, these those ਨਾਲ ਆਰ ਆਏਗਾ ਜਾਂ ਵਰ ਆਏਗਾ। ਆਰ ਆਏਗਾ ਪ੍ਰੈਜ਼ੈਂਟ ਲਈ ਤੇ ਵਰ ਆਏਗਾ ਪਾਸਟ ਲਈ। ਸੋ ਜਦੋਂ ਵੀ ਕੁਐਸਚਨ ਦੇਣਾ, ਤੁਸੀਂ ਆਨਸਰ ਦੇਣਾ ਕੁਐਸਚਨ ਦਾ, ਵਾਜ਼ ਦਿਸ ਨੂੰ ਤੁਸੀਂ ਲਿਖਣਾ ਦਿਸ ਵਾਜ਼, ਵਾਜ਼ ਦੇਟ ਨੂੰ ਲਿਖਣਾ ਦੈਟ ਵਾਜ਼। ਸੋ ਇਸ ਸੈਂਟੈਂਸ ਦੇ ਦੋ ਪਾਰਟ ਨੇ ਜਿਹੜੇ ਬਹੁਤ ਇੰਪੋਰਟੈਂਟ ਨੇ। ਸਟਾਰਟਿੰਗ ਦੇ ਵਿੱਚ ਇਹਨਾਂ ਦੀ ਪ੍ਰੈਕਟਿਸ ਕਰਵਾ ਰਿਹਾ ਤੁਹਾਨੂੰ ਕਿ ਜਿਹੜੇ ਤੁਸੀਂ ਪਹਿਲੇ ਦੋ ਸਬਜੈਕਟ ਜਾਂ ਹੈਲਪਿੰਗ ਵਰਬ ਦਾ ਇੱਕ ਐਗਰੀਮੈਂਟ ਹੁੰਦਾ ਵਾ, ਇਹਨੂੰ ਅਸੀਂ ਵਰਬ ਐਗਰੀਮੈਂਟ ਕਹਿੰਦੇ ਆ। ਇਹ ਸਹੀ ਸਬਜੈਕਟ ਨਾਲ ਸਹੀ ਜਿਹੜਾ ਵਾ ਹੈਲਪਿੰਗ ਵਰਬ ਅਸੀਂ ਯੂਜ਼ ਕਰਨਾ ਹੁੰਦਾ ਵਾ। ਠੀਕ ਹੈ ਜੀ, ਅਤੇ ਕਿਰਪਾ ਕਰਕੇ ਜਿਹੜੇ ਆ ਆਨਸਰਸ ਆ ਤੁਸੀਂ ਕਮੈਂਟਸ ਦੇ ਵਿੱਚ ਵੀ ਲਿਖ ਦਿਆ ਕਰੋ, ਤਾਂ ਕਿ ਮੈਂ ਤੁਹਾਨੂੰ ਉੱਥੇ ਰਿਪਲਾਈ ਕਰ ਸਕਾਂ ਕਿ ਤੁਹਾਡਾ ਸੈਂਟੈਂਸ ਸਹੀ ਆ ਕਿ ਗਲਤ ਆ। ਸੋ ਬੇਟਾ ਇਹ ਜਿਹੜੀ ਮੇਰੀ ਟੈਕਨੀਕ ਆ, ਇਹਦੇ ਵਿੱਚ ਤੁਹਾਨੂੰ ਵੋਕੈਬਲਰੀ, ਟੈਂਸ, ਸੈਂਟੈਂਸ ਮੈਂ ਉਹਦਾ ਬੋਲ ਸਾਰਾ ਹੀ ਇਕੱਠਾ ਕਰਵਾਵਾਂਗਾ ਅਤੇ ਕਰਵਾ ਰਿਹਾ ਹਾਂ। ਅਤੇ ਤੁਸੀਂ ਇਹਦੇ ਆਨਸਰਸ ਜਿਹੜੇ ਆ ਟਾਈਪ ਕਰੋ ਅਤੇ ਮੈਂ ਤੁਹਾਨੂੰ ਇਹਦਾ ਗਲਤ ਦੱਸ ਦਿਆਂਗਾ ਵੀ ਕਿਸ ਗਲਤ ਹੈ ਕਿ ਸਹੀ, ਜੇ ਕੋਈ ਗਲਤੀ ਕਰਦੇ ਹੋ ਜੀ। ਹਾਂਜੀ, ਅੱਜ ਅਸੀਂ ਵਾਜ਼ ਮੈਂ ਕਰਨਾ ਵਾ। ਸੋ ਪਹਿਲੀ ਐਗਜ਼ਾਮਪਲ ਹੈਗੀ ਆ ਵਾਜ਼ ਦਿਸ ਯੂਅਰ ਲੰਚ ਬਾਕਸ, ਕੀ ਇਹ ਲੰਚ ਬਾਕਸ ਤੁਹਾਡਾ ਸੀ? ਠੀਕ ਹੈ, ਫਿਰ ਇਹਦਾ ਆਨਸਰ ਆਉਣਾ ਯੈਸ ਇਟ ਵਾਜ਼ ਮਾਈ ਲੰਚ ਬਾਕਸ। ਇਹ ਤੁਸੀਂ ਯੈਸ ਵਿੱਚ ਆਨਸਰ ਦੇਣਾ। ਜੇ ਤੁਸੀਂ ਨੋ ਵਿੱਚ ਦੇਣਾ ਤਾਂ ਲਿਖਣਾ ਨੋ ਇਟ ਵਾਜ਼ਨਟ ਮਾਈ ਲੰਚ ਬਾਕਸ। ਠੀਕ ਆ, ਫਿਰ ਦੋ ਤਰੀਕੇ ਹੁੰਦੇ ਆ ਆਪਣਾ, ਜਾਂ ਤਾਂ ਆਪਾਂ ਵੀ ਸ਼ਾਰਟ 'ਚ ਕਹਿ ਸਕਦੇ ਹਾਂ ਯੈਸ ਇਟ ਵਾਜ਼ ਮਾਈਨ। ਠੀਕ ਆ, ਬਟ ਆਪਾਂ ਪੂਰਾ ਕੰਪਲੀਟ ਸੈਂਟੈਂਸ ਬੋਲਣਾ ਵਾ, ਪੂਰੇ ਕੰਪਲੀਟ ਸੈਂਟੈਂਸ ਬੋਲ ਕੇ ਪ੍ਰੈਕਟਿਸ ਕਰਨੀ ਆ। ਸ਼ਾਰਟ 'ਚ ਯੈਸ ਜਾਂ ਨੋ 'ਚ ਆਨਸਰ ਦੇਣ ਦਾ ਸਾਨੂੰ ਕੋਈ ਫਾਇਦਾ ਨਹੀਂ ਆ। ਅਸੀਂ ਸੈਂਟੈਂਸ ਦੀ ਪ੍ਰੈਕਟਿਸ ਤਿਆਰ ਕੀਤੀ, ਤੁਸੀਂ ਸੈਂਟੈਂਸ ਦੀ ਹੀ ਪ੍ਰੈਕਟਿਸ ਕਰਨੀ ਆ। ਸੋ ਨੈਗੇਟਿਵ ਦੇ ਵਿੱਚ ਨੋ ਤੇ ਨੋਟ, ਵਾਜ਼ਨਟ ਦਾ ਮਤਲਬ ਨੋਟ, ਵਾਜ਼ ਨੋਟ, ਨੋ ਨਾਲ ਨੋਟ ਲੱਗਣਾ। ਠੀਕ ਹੈ, ਯੈਸ ਨਾਲ ਕੁਛ ਨਹੀਂ ਲੱਗਣਾ। ਯੈਸ ਇਟ ਵਾਜ਼ ਮਾਈ ਲੰਚ ਬਾਕਸ, ਨੋ ਇਟ ਵਾਜ਼ਨਟ ਮਾਈ ਲੰਚ ਬਾਕਸ। ਹਾਂਜੀ, ਵਾਜ਼ ਦੈਟ ਯੂਅਰ ਬਾਈਸਾਈਕਲ? ਯੈਸ ਇਟ ਵਾਜ਼ ਮਾਈ ਬਾਈਸਾਈਕਲ, ਨੋ ਇਟ ਵਾਜ਼ਨਟ ਮਾਈ ਬਾਈਸਾਈਕਲ। ਸੋ ਸਪੀਕਿੰਗ 'ਚ ਮੇਰੀ ਐਬਰੀਵੇਸ਼ਨ ਜ਼ਿਆਦਾ ਵਧੀਆ ਰਹਿੰਦੀ ਹੈ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਐਬਰੀਵੇਸ਼ਨ ਬੋਲਿਆ ਕਰੋ। ਨੋ ਇਟ ਵਾਜ਼ਨਟ ਮਾਈ ਬਾਈਸਾਈਕਲ, ਵਾਜ਼ਨਟ ਦੀ ਅਸੀਂ ਵਾਜ਼ ਨੋਟ ਡੂ, ਵਾਜ਼ਨਟ ਇਸ ਤਰ੍ਹਾਂ ਲਿਖਦੇ ਆ, ਵਾਜ਼ ਨੋਟ ਡੂ ਵਾਜ਼ਨਟ ਇਸ ਤਰ੍ਹਾਂ ਲਿਖਦੇ ਆ। ਹਾਂਜੀ, ਅੱਗੇ ਹੁਣ ਤੁਹਾਡੀ ਵਾਰੀ ਆ। ਤੁਸੀਂ ਕਮੈਂਟਸ ਦੇ ਵਿੱਚ ਇਹਦੇ ਆਨਸਰਸ ਲਿਖਣੇ ਆ ਅਤੇ ਮੈਕਸੀਮਮ ਟਾਈਮ ਬੋਲਣੇ ਆ। ਠੀਕ ਹੈ, ਵਾਜ਼ ਦਿਸ ਯੂਅਰ ਵਾਟਰ ਬੋਟਲ? ਕੀ ਹੈ ਜਿਹੜੀ ਆ ਵਾਟਰ ਬੋਟਲ ਤੁਹਾਡੀ ਸੀ? ਵਾਜ਼ ਦੈਟ ਯੂਅਰ ਅੰਬਰੇਲਾ? ਕੀ ਇਹ ਅੰਬਰੇਲਾ ਤੁਹਾਡਾ ਸੀ? ਹਾਂਜੀ, ਵਾਜ਼ ਦਿਸ ਯੂਅਰ ਨੋਟਬੁੱਕ? ਕੀ ਇਹ ਨੋਟਬੁੱਕ ਤੁਹਾਡੀ ਸੀ? ਹਾਂਜੀ, ਵਾਜ਼ ਦੈਟ ਯੂਅਰ ਕਲਾਸਰੂਮ? ਇਹ ਕਲਾਸਰੂਮ ਤੁਹਾਡਾ ਸੀ? ਵਾਜ਼ ਦਿਸ ਯੂਅਰ ਫੋਨ? ਇਹ ਫੋਨ ਕੀ ਤੁਹਾਡਾ ਸੀ? ਵਾਜ਼ ਦੈਟ ਯੂਅਰ ਸਕੂਲ ਬੱਸ? ਉਹ ਸਕੂਲ ਬੱਸ ਤੁਹਾਡੀ ਸੀ, ਨਿਕਲ ਗਈ। ਵਾਜ਼ ਦਿਸ ਯੂਅਰ ਪੈਨਸਿਲ ਬਾਕਸ? ਕੀ ਇਹ ਪੈਨਸਿਲ ਬਾਕਸ ਤੁਹਾਡਾ ਸੀ? ਵਾਜ਼ ਦੈਟ ਯੂਅਰ ਪਲੇਗਰਾਊਂਡ? ਉਹ ਜਿਹੜੀ ਆ ਖੇਡਣ ਵਾਲੀ ਮੈਦਾਨ ਤੁਹਾਡਾ ਸੀ? ਵਾਜ਼ ਦਿਸ ਯੂਅਰ ਟਾਵਲ? ਇਹ ਟਾਵਲ ਤੁਹਾਡਾ ਸੀ? ਵਾਜ਼ ਦੈਟ ਯੂਅਰ ਕੰਪਿਊਟਰ? ਉਹ ਕੰਪਿਊਟਰ ਤੁਹਾਡਾ ਸੀ? ਵਾਜ਼ ਦਿਸ ਯੂਅਰ ਫਲਾਵਰ ਪੋਟ? ਹਾਂਜੀ, ਇਹ ਜਿਹੜਾ ਫਲਾਵਰ ਪੋਟ ਤੁਹਾਡਾ ਸੀ?
Was that your shop? ਉਹ ਸ਼ੌਪ ਤੁਹਾਡੀ ਸੀ? Was this your mirror? ਇਹ ਸ਼ੀਸ਼ਾ ਤੁਹਾਡਾ ਸੀ? Was that your garden? ਉਹ ਬਗੀਚਾ ਤੁਹਾਡਾ ਸੀ? Was this your school bag? ਆ ਸਕੂਲ ਬੈਗ ਤੁਹਾਡਾ ਸੀ? Was that your bus stop? ਉਹ ਬੱਸ ਸਟਾਪ ਤੁਹਾਡਾ ਸੀ? ਸੋ ਇਹ ਪਾਸ ਦੀ ਗੱਲ ਹੋ ਰਹੀ ਹੈ। Was this your plate? ਇਹ ਪਲੇਟ ਤੁਹਾਡੀ ਸੀ? Was that your village road? ਉਹ ਸੜਕ ਤੁਹਾਡੇ ਪਿੰਡ ਜਾਣ ਵਾਲੀ ਸੀ? ਠੀਕ ਹੈ ਜੀ। ਇਹ ਸੀਗਾ ਅੱਜ ਆਪਣਾ was past ਦੀ ਗੱਲ ਕੀਤੀ ਅਸੀਂ this ਤੇ that ਨਾਲ। ਠੀਕ ਹੈ ਜੀ। ਤੇ ਤੁਸੀਂ ਹੁਣ ਇਹਦੀ ਪ੍ਰੈਕਟਿਸ ਮੈਕਸਿਮਮ ਕੋਸ਼ਿਸ਼ ਕਰਨੀ ਹੈ। ਮੈਂ ਤੇ ਤੁਹਾਨੂੰ ਇੱਕ ਵਾਰੀ ਪ੍ਰੈਕਟਿਸ ਕਰਾਈ ਆ, ਬਟ ਤੁਸੀਂ ਘੱਟੋ ਘੱਟ 10 ਵਾਰੀ ਸੈਂਟੈਂਸ ਬੋਲਣੇ ਆ। ਇਹ ਬੋਲ ਕੇ ਹੀ ਪ੍ਰੈਕਟਿਸ ਹੋਣੀ ਆ। ਜਿੰਨਾ ਜ਼ਿਆਦਾ ਬੋਲੋਗੇ ਉਨੇ ਵਧੀਆ ਤੁਹਾਡਾ ਸੈਂਟੈਂਸ ਤੇ ਟੈਂਸ ਜਿਹੜਾ ਵਾ ਉਹ ਸਟਰੋਂਗ ਹੋਊਗਾ। ਧੰਨਵਾਦ, ਥੈਂਕ ਯੂ। ਮਿਲਦੇ ਅਗਲੀ ਵੀਡੀਓ 'ਚ।